ਸਟਾਈਲ ਹੈ ਜਿਹੜਾ ਸੁਹਾਗਾਂ ਦਾ ਅਸੀਂ ਬੋਲਦੇ ਹਾਂ ਕਿ ਬਿਨਾਂ ਰਿਦਮ ਤੋਂ ਉਹਨਾਂ ਨੂੰ ਬੋਲਣਾ। ਸੋ ਗੁਰਮੀਤ ਬਾਬਾ ਜੀ ਨੇ ਇਹ ਵੀ ਕੋਸ਼ਿਸ਼ ਕੀਤੀ ਕਿ ਇਹਨਾਂ ਸੁਹਾਗਾਂ ਨੂੰ ਜਿਹੜੀਆਂ ਕਿ ਔਰਤਾਂ ਉਸੇ ਤਰ੍ਹਾਂ ਹੀ ਬਹਿ ਕੇ ਗਾਉਂਦੀਆਂ, ਇਹਨਾਂ ਨੂੰ ਕਿਉਂ ਨਾ ਢੋਲਕ ਨਾਲ ਵੀ ਗਾਇਆ ਜਾਵੇ। ਸੋ ਉਹਨਾਂ ਵਿੱਚੋਂ ਕੁਝ ਸੁਹਾਗ ਐਸੇ ਵੀ ਪੇਸ਼ ਕੀਤੇ ਜਿਨ੍ਹਾਂ ਨੂੰ ਢੋਲਕ ਨਾਲ ਔਰ ਮੱਟੀਆਂ ਦੇ ਨਾਲ ਪੇਸ਼ ਕੀਤਾ ਗਿਆ ਰੇਡੀਓ ਔਰ ਟੀ ਵੀ 'ਤੇ। ਉਹਨਾਂ ਵਿੱਚੋਂ ਵੀ ਇੱਕ ਵੰਨਗੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਨੀ ਬੀਬੀ ਚੰਨਣ ਦੇ ਓਲੇ ਓਲੇ ਕਿਉਂ ਖੜੀ, ਨੀ ਬੀਬੀ ਚੰਨਣ ਦੇ ਓਲੇ ਓਲੇ ਕਿਉਂ ਖੜੀ, ਮੈਂ ਤਾਂ ਖੜੀ ਸਾ ਬਾਬਲ ਜੀ ਦੇ ਪਾਸ, ਬਾਬਲ ਵਾਰੇ ਲੋੜੀਏ ਨਿਧੀਏ ਕਿਹੋ ਸੁਹਾਗ ਦੀ ਇੱਕ ਹੋਰ ਵੰਨਗੀ। ਹੁਣ ਘੋੜੀਆਂ ਵੱਲ ਆ ਜਾਈਏ ਕਿ ਜਦੋਂ ਮੁੰਡੇ ਦੇ ਘਰ ਵਿੱਚ ਵਿਆਹ ਹੁੰਦਾ ਤਾਂ ਤੁਹਾਨੂੰ ਪਤਾ ਉੱਥੇ ਘੋੜੀਆਂ ਗਾਈਆਂ ਜਾਂਦੀਆਂ ਨੇ। ਸੋ ਮੇਰੇ ਖਿਆਲ ਨਿਊਜ਼ੀਲੈਂਡ ਵਿੱਚ ਵੀ ਜਿਨ੍ਹਾਂ ਜਿਨ੍ਹਾਂ ਦੇ ਵਿਆਹ ਨੇੜੇ ਨੇ, ਸਮਝੋ ਕਿ ਉਹਨਾਂ ਦਾ ਗਾਉਣ ਅੱਜ ਹੀ ਬਿਠਾ ਤਾ ਅਸੀਂ। ਅਸੀਂ ਉਹਨਾਂ ਲਈ ਅੱਜ ਹੀ ਗਾਉਣ ਗਾਤੇ ਨੇ, ਉਹਨਾਂ ਦੇ ਸ਼ਗਨਾਂ ਦੇ ਗੀਤ ਅਸੀਂ ਅੱਜ ਹੀ ਸ਼ੁਰੂ ਕਰਤੇ ਨੇ। ਔਰ ਮਾਲਕ ਜਿਹੜਾ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਖੁਸ਼ੀ ਲਿਆਵੇ। ਪਤਾ ਨਹੀਂ ਤੁਸੀਂ ਸਾਨੂੰ ਸੱਦਣਾ ਕਿ ਨਹੀਂ ਸੱਦਣਾ ਆਪਣੇ ਲੇਡੀ ਸੰਗੀਤ 'ਤੇ, ਪਰ ਅਸੀਂ ਅੱਜ ਹੀ ਗਾ ਕੇ ਜਾਵਾਂਗੇ। ਹਾਂਜੀ, ਸੋ ਪੇਸ਼ ਕਰਨ ਜਾ ਰਹੇ ਹਾਂ ਇੱਕ ਬਹੁਤ ਹੀ ਖੂਬਸੂਰਤ ਘੋੜੀ। ਵੈਸੇ ਤਾਂ ਘੋੜੀ ਵਿੱਚ ਵੀ ਬਹੁਤ ਸਾਰੀਆਂ ਵੰਨਗੀਆਂ ਨੇ, ਲੇਕਿਨ ਇੱਕ ਬਹੁਤ ਹੀ ਮਸ਼ਹੂਰ ਜਿਹੜੀ ਘੋੜੀ ਹੈ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਮੇਰੇ ਚੰਨ ਨਾਲ ਸੋਹਣਿਆ ਵੀਰਾ ਵੇ, ਮੇਰੇ ਚੰਨ ਨਾਲ ਸੋਹਣਿਆ ਵੀਰਾ ਵੇ
बहुत शुक्रिया जी कि तुसी इन्ने जड़े पुरातन गीत ने उन्हां नूं पसंद कर रहे हो। वो तुहाडे आण तो ही पता लग रहा कि तुसी इन्हां गीतां नूं प्यार करदे हो, तां ही इत्थे आए हो और साडा माण वधाया तुसी। सो अगला एक डोली दा गीत पेश करन जा रहे हैं, गुरमीत बाबा जी का बहुत ही मशहूर गीत है, कहारो डोली ना चाहो कि मेरा बाबल आया नहीं। ये किसी उस घर की कहानी है कि जिथे कुड़ी की डोली तुरन लगी है तो अजे बाबल पहुँचया नहीं, वो किसी अपनी नौकरी करके कित दूर गया तो उत्थे पहुँच नहीं सकया। तो उस कुड़ी के जज्बात जड़े ने, उस जड़ी बनन वाली वोटी के जड़े जज्बात ने, वह किवें दे ने कि वह लड़की अपने जज्बात उस गीत च पेश कर रही है, उन्हू किवें दा लग रहा है ते किवें वह गल्लां कर रही है मन मन दे विच अपने बाबल दे नाल। सो पेश कर रहे ने गुरमीत बाबा जी। ओ पुत्र सतरी होण संभाल दो, हे बाबला पुत्र सतरी होण संभाल दो, हाए पुत्र सतरी होण संभाल दो, ती करना एक समासकी जेड़ी टुरन वेले कारों गई रोंगी, उनु माना चुप करा सकी, कहारो डोली ना जायो रे मेरा बाब ले आया नहीं, कहारो डोली ना जायो मेरा बाब ले आया नहीं, कबीरा दूर खड़ा रोवे किसे ने चुप कराया नहीं, कहारो डोली ना जायो वे मेरा बाब ले आया। खारे बचपन आजाद कराती कि अपने बाबल हो बाबला शाम के रख ले मेरे ले, बचपन दे गुडिया पटोल रब दे नावे मैनु माफ ना कर दे, बेस मंदर बोल न बोल बाबला अमरी रो, वे तेरी कर्ज कंध गयो ले चायो वे मेरा बाबया। बहुत बहुत शुक्रिया जी। सो अगला गीत पेश करन जा रहे हैं लोकगीतां दी एक होर वर्गी,
बहुत ही पुराना गीत है कि जेड़ा लेंदे पंजाब विच भी गाया जाता है और इत्थे भी गाया जाता है। सो पेश करन जा रहे हैं चन किथा गुजारिया ई रात वे मेंडा जी दलीलां दे बाद। चन किथा गुजारिया ई रात वे मेंडा जी शुक्रिया जी। सो पेश करन जा रही हां गुरमीत बाबा जी दा ओ गीत जिस गीत दे नाल उन्होंने बहुत सारे मुल्कां दे विच शिरकत की जिवें हरजीत भैण ने भी दस्या। सो वो भारत सरकार वालों बहुत सारे मुल्कां दे विच गए जिथे उन्होंने पंजाब की लोक गायकी की नुमाइंदगी की और जुगनी जिहड़ी है वो उत्थे जाके प्रसिद्ध हुई। सो पेश करन जा रहे ने ओ जुगनी जड़ी के बाकी मार्फत दी गल है तखिए ते गाई जांदी है। सो पेश करन जा रहे ने गुरमीत बाबा जी।
ਸੱਜਣਾ ਵੀ ਮੈਦਾਨ ਯਾਰ ਨੂੰ ਮਿਲਣਾ ਹੋਵੇ ਤੇ ਆਪਣਾ ਸੀਸ ਤਲੀ ਤੇ ਧਰਨਾ ਪੈਂਦਾ, ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾਣੇ ਪੈਂਦੇ ਨੇ, ਮਨਸੂਰ ਵਾਂਗ ਸੂਈ ਤੇ ਧਰਨਾ ਪੈਂਦਾ, ਫਿਰ ਕਿਤੇ ਸੱਚਾ ਯਾਰ ਮਿਲਦਾ? ਐਵੇਂ ਨੀ, ਰੱਬ ਦੀ ਗੱਲ ਹੈ।
सच्चे इश्क ने कभी उम्र रोड़ा नहीं अटका सकता। सच्चा इश्क किसी उम्र में भी हो सकता है। मैं सच्चा इश्क लोक गीतां नाल कीता, लोक गीतां नाल कीता, जेड़ा के मैं हुण तक इस उम्र तक गारी सच्चे गीतां नूं प्यार करते हैं, अपने जिहड़ा साडा प्योर कल्चर है उहनूं प्यार करते हैं। असीं इस करके तुहानूं हैलो उस कल्चर दे नाल जाणू करवाउण आए हां जिहदे विचों इह चीज़ां निकलियां ने। तुहानूं हुण माहीए दी इक वनगी सुणावांगे असीं। माहीए दी इक वनगी दी वी फरमायश सीगी साडे नवतेज रंधावा साहब जिन्हां दे कोल असीं कल रेडियो स्पाइस ते गए सी, और उहनां ने कहा कि इह वनगियां मैं जरूर सुननियां ने क्योंकि ये पारले पंजाब दियां ने। है तो अपने पंजाब का हिस्सा लेकिन संगीत विच कुछ वंडिया नहीं हुंदा, ना भाषा का, ना सरहदा का, ना हदा का, ना होर किसी चीज़ का। संगीत सगो सारियां नूं एक करदा है। सो असी उस माहीए की वनगी भी पेश करांगे। कोई उठ के जाए ना, असी आखरी ते नचाउणा है, सारिआं नूं नचाउणा है। जिहड़ा नहीं नचेगा फिर बाद पछताएगा। बिल्कुल जी, अखीर विच असीं बोलियां भी पावांगे। साडे वीर हुण बड़ी लेट आए ने, पर चलो जी आयां नूं तुहानूं जी सारिआं नूं असीं सारिआं नूं भंगड़ा पवाउणा जरूर, ते तुसीं सब ने नचणा जरूर है। पंजाब दी लाज ही तां रहिंदी है जदों तुसीं भी उस खुशी दे विच शामिल होवो और भरपूर उहदे नाल आनंद माणो, तां ही पता लगदा है कि पंजाब दे वासी जिहड़े ने इत्थे वसे होए ने। हाँ जी, उस तो पहला टप्पियां तो पहला असी अपनी मां नूं भी सजदा करना चाहते हैं और दुनिया की हर मां नूं सजदा करना चाहते हैं क्योंकि तुसी भी सब अपनी अपनी मावां नूं बहुत प्यार करते हो। मां तो बिना ये धरती जिहड़ी है, ये जिंदगी जिहड़ी है, वह संपूर्ण नहीं हुंदी। वह मां ही है जिहड़ी सानूं दुनिया विखाउंदी है, उंगल फड़ के चलना सिखाउंदी है, पेट भर रोटी खवाउंदी, ओह लाड लडाउंदी है। सो ओह मां दीआं जिहड़ीआं दुआवां ने ओही ने जिहड़ीआं सानूं
ਇੱਥੋਂ ਤੱਕ ਪਹੁੰਚਾਉਂਦੀਆਂ ਨੇ। ਤੁਸੀਂ ਵੀ ਦੇਸੋਂ ਪ੍ਰਦੇਸ ਆ ਕੇ ਇੰਨੀਆਂ ਮਿਹਨਤਾਂ ਕਰਕੇ ਇੰਨੀਆਂ ਘਾਲਣਾ ਕਰਕੇ ਆਪਣੇ ਆਪ ਨੂੰ ਸਥਾਪਿਤ ਕੀਤਾ, ਖੜੇ ਕੀਤਾ, ਉਹ ਤੁਹਾਡੀ ਮਾਂ ਦੇ ਹੀ ਸਦਕਾ ਹੈ। ਤੁਹਾਡੀ ਮਾਂ ਦੀਆਂ ਦੁਆਵਾਂ ਨੇ ਕਿ ਤੁਸੀਂ ਦੇਸੋ ਪ੍ਰਦੇਸ ਆ ਕੇ ਇੰਨੀ ਦੂਰ ਜਿੱਥੇ ਪਹੁੰਚਣਾ ਹੀ ਮੁਸ਼ਕਲ ਹੈ, ਕਿਸੇ ਆਈਲੈਂਡ ਤੇ ਆ ਕੇ ਬੈਠੇ ਹੋ ਔਰ ਇੱਥੇ ਆ ਕੇ ਤੁਸੀਂ ਆਪਣੇ ਆਪ ਨੂੰ ਸਥਾਪਿਤ ਕੀਤਾ, ਕਾਮਯਾਬ ਕੀਤਾ ਔਰ ਤਰੱਕੀਆਂ ਪਾ ਰਹੇ ਹੋ। ਸਾਡੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਦੁਆਵਾਂ ਔਰ ਉਸ ਮਾਂ ਦੀਆਂ ਦੁਆਵਾਂ ਇੱਕ ਛੋਟੇ ਜਿਹੇ ਗੀਤ 'ਚ ਪੇਸ਼ ਕਰਨ ਜਾ ਰਹੀ ਹਾਂ। ਚਾਰ ਕਲਾਈਨਾਂ ਪੇਸ਼ ਕਰਾਂਗੇ ਭਾਜੀ ਕੋਟਸ ਦੇ। ਸਿੱਖ ਵੁਮੈਨ ਐਸੋਸੀਏਸ਼ਨ ਵਾਲਿਆਂ ਨੇ ਸਾਨੂੰ ਇਹ ਇਨਾਮ ਦਿੱਤਾ ਹੈ ਅਤੇ ਸਿਰ ਮੱਥੇ 'ਤੇ ਉਹਨਾਂ ਦਾ ਇਨਾਮ ਅਸੀਂ ਇਹ ਰੱਖਦੇ ਹਾਂ। ਉਹਨਾਂ ਨੇ ਸਾਨੂੰ ਇਹ ਮੁਹੱਬਤ ਦਿਖਾਈ ਹੈ ਔਰ ਤੁਸੀਂ ਸਾਰੇ ਇਸ ਤਰ੍ਹਾਂ ਹੀ ਹੱਸਦੇ ਵੱਸਦੇ ਰਹੋ, ਡਾਲਰ ਕਮਾਉਂਦੇ ਰਹੋ ਅਤੇ ਜਦੋਂ ਅਸੀਂ ਆਈਏ ਤਾਂ ਫਿਰ ਫੜਾ ਵੀ ਦਿਓ। ਮਿਹਰਬਾਨੀ ਜੀ, ਬਹੁਤ ਬਹੁਤ। ਬਹੁਤ ਬਿਮਾਰ ਸਾਂ, ਮੇਰਾ ਲਗਭਗ ਕੈਂਸਲ ਹੀ ਸੀਗਾ ਆਉਣਾ ਅਤੇ ਮੈਂ ਆਪਣੀ ਭੈਣ ਨੂੰ ਅਤੇ ਆਪਣੀ ਮਾਂ ਨੂੰ ਕਿਹਾ ਕਿ ਮੈਥੋਂ ਨਹੀਂ ਜਾਇਆ ਜਾਣਾ, ਤੁਸੀਂ ਦੋਨੋਂ ਜਾਣੇ ਚਲੇ ਜਾਇਓ, ਕੋਈ ਗੱਲ ਨਹੀਂ, ਮੇਰੀ ਗੈਰ ਹਾਜ਼ਰੀ ਸਹੀ। ਲੇਕਿਨ ਮੇਰੀ ਭੈਣ ਨੇ ਵੀ ਮੈਨੂੰ ਮਾਂ ਵਾਂਗੂ ਦੁਆਵਾਂ ਦੇ ਕੇ ਔਰ ਮੇਰੀ ਮਾਂ ਨੇ ਵੀ ਕਿਹਾ ਤੂੰ ਜਾਏਂਗੀ ਅਤੇ ਆਪਾਂ ਜਾਵਾਂਗੇ, ਉਹਨਾਂ ਨੇ ਮੈਨੂੰ ਖੜਿਆ ਕੀਤਾ, ਮੈਂ ਅੱਜ ਵੀ ਦਵਾਈ ਖਾ ਕੇ ਹੀ ਗਾ ਰਹੀ ਹਾਂ। ਸੋ ਇਹ ਦੁਆਵਾਂ ਹੁੰਦੀਆਂ ਨੇ ਜਦੋਂ ਤੁਸੀਂ ਖੜੇ ਹੁੰਦੇ ਹੋ। ਮੇਰੇ ਆਪ ਵਾਲੀ ਅੱਖਾਂ 'ਚ ਹੰਝੂ ਆ ਗਏ, ਮੈਥੋਂ ਗਾ ਨਹੀਂ ਸੀ ਹੋਣਾ, ਲੇਕਿਨ ਉਹ ਮਾਂ ਦੀਆਂ ਦੁਆਵਾਂ ਕਿ ਅੱਜ ਮੈਂ ਖੜੀ ਹਾਂ। ਇਹਨਾਂ ਤੇਜ਼ ਭੱਜ ਨੂੰ ਵੀ ਪਤਾ ਕਿ ਕੱਲ੍ਹ ਮੇਰੀ ਤਬੀਅਤ ਬਹੁਤ ਖਰਾਬ ਸੀਗੀ ਜਦੋਂ ਉਹਨਾਂ ਦੇ ਰੇਡੀਓ 'ਤੇ ਵੀ ਗਏ ਹਾਂ। ਸੋ ਦੁਨੀਆਂ ਦਾ ਹਰ, ਮੈਂ ਕਹਿੰਦੀ ਜਮਰੌਤ ਦਾ ਕਿਲ੍ਹਾ ਵੀ ਪਾਰ ਬੰਦਾ ਕਰ ਜਾਂਦਾ ਜਦੋਂ ਮਾਂ ਦੀਆਂ ਦੁਆਵਾਂ ਆਉਣ ਨਾਲ, ਕੋਈ ਵੱਡੀ ਗੱਲ ਨਹੀਂ ਆ। ਮਾਂ ਦੇ ਪੈਰ ਚੁੰਮ ਕੇ ਮੈਂ ਜਦੋਂ ਘਰੋਂ ਟੁਰੇ
अगला गीत पेश करन जा रहे हैं। माइये दी एक वनगी पेश करांगे। हाँ जी, सो माइये दी वनगी जड़ी ओ पेश करन जा रहे हैं कि जिस तरह के बहुत सारे तिलकियां नाल उन अलग अलग रागां दे विच गाया जांदा है। दो पत्र अनारा दे, एक ए ढंग भी गाया जांदा है, जनवे दो पत्र अनारा दे अगे दो पत्र अनारा दे अगे माया नित मिलदा हुणे मिलदा करारा ते अगे माया नित मिलदा हुण पहाड़ी अंग विच मिर्जा सुनाउण जा रहे हैं। लेंदे पंजाब विच इहनूं अलग ढंग नाल गाया जांदा है, सो इहदे बोल बड़े प्यार नाल सुनियो क्योंकि टप्पे माइए जिहड़े ने इह हर पीढ़ी दे जिहड़े ने इह बड़े ही चुनिंदा टप्पे ने जिहड़े कि सारिआं नूं पसंद आउंदे ने क्योंकि पुराने समयां विच वी जदों बजुर्ग सत्थां च बैठदे सी कदी किसी ने टप्पे गाने किसी ने हीर गाने सो इदां दे बैंत चलदे हुंदे सी। इहो ही मनोरंजन का हिस्सा हुंदा सी। उदों कोई मोबाइल नहीं कोई टीवी नहीं कोई होर कुछ नहीं सी, लेकिन ये गीत तां ही प्रफुल्लित होए क्योंकि जदों सारिआं ने इकट्ठे बहना एक बोल कोई गा लिया एक बोल कोई गा लिया तो अपने आप च एक संपूर्ण गीत बन जाता सी। सो ये वनगी पेश करन जा रहे हैं। एक बूटा पता लग
जी बहुत बहुत शुक्रिया। मैं इतों भी नहीं रह गया, मैं भी क्या मैं भी दो स्टैप मार जी लवा झूमर दे। बहुत बहुत शुक्रिया कि तुम आ गया झूमर पाया। उधर पिछे भी वीर ने बहुत सोहना जरा झूमर पाया, कमाल कर दिते। हाँ जी हूँ अगला गीत पेश कर जा रही हैं। हाँ जी मिर्जा भी जरूर गावे, मिर्जे जोगे हो जाइए थोड़ा जा होर। हाँ जी क्योंकि मिर्जा गाना भी बड़ा औखा काम है, वह भी पहला आंदरा गर्म करना पैंता बाबा दे, होंदिया पे गर्म। सो उस तो बाद गुरमीत बाबा जी तुम मिर्जा भी जरूर सुनाएंगे, बोलियां भी जरूर पाएंगे और तुम सारिया ने नचना। सौ लगे तू अपने पंजाब की जो ना नचो सारी लड़ने। हाँ जी साढ़े को मैडम डॉक्टर परमजीत परमार भी आए हुए ने साढ़े एम पी, और जिन्होंने कि परसों वेलिंगटन के गुरमीत बाबा जी ने न्यूजीलैंड पार्लीमेंट के उत्थे सन्मान दिता, साढ़े वास्ते बड़ी वड़ी ऑनर की गल है। वो साढ़े बीच इस वे आए ने, असं उन्होंने जी आई नू आखते हैं और थोड़ा बहुत बहुत धन्यवाद जी। तुम अपना इन्ना कीमती समय विचों कुछ समा कढ़ के साढ़े रूबरू होए ने, ताड़े दर्शन होए ने, बहुत बहुत शुक्रिया। हाँ जी पहला मिट्टी का बाबा सुना दिए, ऐदा थोड़ी तो बड़िया ढिलिया ताड़िया सी बावे च जोर लगना थोड़ा जा तो कुछ पंप करो। हाँ जी
ਜਦੋਂ ਮੈਂ ਜੋਰਜੀਆ ਵਿੱਚ 45 ਸੈਕਿੰਡ ਦੀ ਹੇਕ ਲਾਈ ਸੀ ਉਸ ਵੇਲੇ, ਉਸ ਤੋਂ ਬਾਅਦ ਹੁਣ ਤੱਕ ਲੋਕ ਕਹਿੰਦੇ ਨੇ ਕਿ ਤੁਹਾਡਾ ਕੋਈ ਰਿਕਾਰਡ ਨਹੀਂ ਤੋੜ ਸਕਿਆ। ਮੈਨੂੰ ਲੱਗਦਾ ਕਿ ਮੇਰੇ ਹੀ ਬੱਚੇ ਮੇਰਾ ਰਿਕਾਰਡ ਤੋੜਨਗੇ। ਸ਼ੁਕਰੀਆ। ਹੈਲੋ, ਸ਼ੁਕਰੀਆ ਮਾਤਾ ਜੀ। ਮਜ਼ਾ ਆ ਰਿਹਾ ਸਾਰਿਆਂ ਨੂੰ? ਹਰਜਿੰਦਰ ਸਿੰਘ ਬਸਿਆਲਾ ਜੀ ਚਲੇ ਗਏ ਨੇ ਅਤੇ ਜਾਂਦੇ ਜਾਂਦੇ ਮਾਤਾ ਜੀ ਨੇ ਇੱਕ ਸੰਦੇਸ਼ ਲਿਖ ਕੇ ਦੇ ਗਏ ਨੇ, ਕੋਈ ਜ਼ਰੂਰੀ ਕੰਮ 'ਚ ਜਾਣਾ ਪਿਆ। ਕਹਿੰਦੇ ਨੇ ਬੀਬੀ ਗੁਰਮੀਤ ਕੌਰ ਬਾਵਾ ਜੀ ਦੇ, ਉਹਨਾਂ ਨੂੰ ਮੈਂ ਆਪਣੀ ਉਮਰ ਦੇ 5 ਸਾਲ ਦਿੱਤੇ ਤਾਂ ਕਿ ਉਹ ਲੋਕ ਗੀਤ ਜਿਹੜੇ ਨੇ ਹੋਰ ਜ਼ਿੰਦਾ ਰਹਿਣ ਅਤੇ ਹੋਰ ਸੇਵਾ ਕਰਦੇ ਰਹਿਣ। ਸੋ ਇਹ ਦੁਆਵਾਂ ਮਾਤਾ ਜੀ ਨੂੰ ਇਨਸ਼ਾਅੱਲਾ ਇਸੇ ਤਰ੍ਹਾਂ ਸਾਡੇ ਲਈ ਗੀਤ ਗਾਉਂਦਿਆਂ ਰੱਖਣ ਅਤੇ ਮਾਤਾ ਜੀ ਇਸੇ ਤਰ੍ਹਾਂ ਸਾਡੇ ਲਈ ਗੀਤ ਗਾਉਂਦੇ ਰਹਿਣ ਅਤੇ ਇਨਸ਼ਾਅੱਲਾ ਹੋਰ ਵੀ ਬਹੁਤ ਵਾਰ ਇਹ ਨਿਊਜ਼ੀਲੈਂਡ ਆਉਣ, ਕਿਉਂਕਿ ਇਹਨਾਂ ਨੂੰ ਨਿਊਜ਼ੀਲੈਂਡ ਬੜਾ ਪਸੰਦ ਆਇਆ। ਅਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਮੈਨੂੰ ਪਤਾ ਤੁਸੀਂ ਹੁਣ ਜ਼ਿਆਦਾ ਬ੍ਰੇਕ ਚਾਹੁੰਦੇ ਨਹੀਂ। ਅੱਜ ਦੇ ਇਸ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਉਣ ਲਈ ਸਪੋਂਸਰਸ ਦਾ ਇੱਕ ਵਾਰੀ ਤਹਿ ਦਿਲੋਂ ਧੰਨਵਾਦ। ਤੁਸੀਂ ਦੇਖ ਰਹੇ ਹੋ ਪਿੱਛੇ ਵਿੱਚ ਲੋਗੋਜ਼ ਵੀ ਸਾਰੇ ਸਪੋਂਸਰਸ ਦੇ, ਕਿਉਂਕਿ ਸਪੋਂਸਰਸ ਤੋਂ ਬਿਨਾਂ ਕੋਈ ਵੀ ਇਵੈਂਟ ਜਿਹੜਾ ਉਹ ਨੇਪਰੇ ਨਹੀਂ ਚੜ੍ਹਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅਸੀਂ ਮੇਰੇ ਖਿਆਲ ਹੈ ਕਿ ਜਿੰਨਾ ਇਹਨਾਂ ਦੇ ਵਿੱਚ ਜਿੰਨੀ ਕਲਾ ਹੈ, ਜਿੰਨਾ ਟੈਲੈਂਟ ਹੈ, ਅਸੀਂ ਬਿਲਕੁਲ ਉਸਦਾ ਕੋਈ ਮੁੱਲ ਨਹੀਂ ਉਤਾਰ ਸਕਦੇ। ਸਾਡੇ ਕੋਲ ਕੋਈ ਮੁੱਲ ਨਹੀਂ ਉਸਦਾ, ਪਰ ਸਾਡੀ ਔਰਗਨਾਈਜੇਸ਼ਨ ਦੇ ਵੱਲੋਂ ਇੱਕ ਤੁੱਛ ਜਿਹੀ ਪੇਟ ਅਸੀਂ ਮਾਤਾ ਜੀ ਨੂੰ ਹੇਕ ਪੰਜਾਬ ਦੇ ਅਵਾਰਡ ਦੇ ਨਾਲ ਸਨਮਾਨਿਤ ਕਰਨਾ ਚਾਹੁੰਦੇ ਸੀ। ਸੋ ਜੇਕਰ ਤੁਹਾਡੀ ਸਾਰਿਆਂ ਦੀ ਇਜਾਜ਼ਤ ਹੋਏ ਤਾਂ ਅਸੀਂ ਆਪਣੇ ਸਾਰਿਆਂ ਦੇ ਵੱਲੋਂ ਨਿਊਜ਼ੀਲੈਂਡ ਦੇ ਵੱਲੋਂ ਹੇਕ ਪੰਜਾਬ ਦੀ ਕਹਿ ਕੇ ਮਾਤਾ ਜੀ ਨੂੰ ਸਨਮਾਨਿਤ ਕਰੀਏ। ਸੋ ਮੇਰੇ ਨਾਲ ਗੁਰਪ੍ਰੀਤ ਭੈਣ ਜੀ ਅਤੇ ਜੋਤੀ ਭੈਣ ਜੀ, ਮੈਂ ਜ਼ਰੂਰ ਚਾਹਾਂਗੀ ਕਿ ਪਲੀਜ਼ ਅਤੇ ਆਪਾਂ ਵੀ ਸਾਰੇ ਖੜ੍ਹੇ ਹੋ ਕੇ ਇੱਕ ਵਾਰੀ ਇਹਨਾਂ ਨੂੰ ਸਨਮਾਨ ਦੇਈਏ। ਇਹ ਸਾਡੇ ਸਾਰਿਆਂ ਦੇ ਵੱਲੋਂ ਮਾਤਾ ਜੀ ਨੂੰ ਸਨਮਾਨ ਹੈ, ਕਿਉਂਕਿ ਅਸੀਂ ਕੋਈ ਮੁੱਲ ਨਹੀਂ ਦੇ ਸਕਦੇ ਇਹਨਾਂ ਦਾ, ਜੋ ਇਹਨਾਂ ਦੀ ਕਲਾ ਹੈ, ਇਹਨਾਂ ਦੇ ਲੋਕ ਗੀਤਾਂ ਨੂੰ ਜਿੰਨਾ ਸਮਾਂ ਦਿੱਤਾ ਹੈ, ਜਿੰਨੀ ਸੇਵਾ ਕੀਤੀ ਹੈ। ਅਸੀਂ ਤੁਹਾਡੇ ਤੋਂ ਸੁਣਦੇ ਰਹੀਏ, ਸਿੱਖਦੇ ਰਹੀਏ। ਮੈਂ ਕਹਾਂਗੀ ਕਿ ਭੈਣ ਲਾਚੀ ਬਾਵਾ ਜੀ ਅਤੇ ਗਲੋਰੀ ਬਾਵਾ ਜੀ ਵੀ ਜ਼ਰੂਰ ਇਸ ਵੇਲੇ ਮਾਤਾ ਜੀ ਦੇ ਨਾਲ ਹੋਣ। ਜੋਤੀ ਭੈਣ ਜੀ ਪਲੀਜ਼। ਇੱਕ ਇੱਕ ਫੁਲਕਾਰੀ ਤਿੰਨਾਂ ਮਾਵਾਂ ਧੀਆਂ ਦੇ ਲਈ। ਡਾਕਟਰ ਪਰਮਾਰ, ਜੇਕਰ ਜੀ, ਕਿਉਂਕਿ ਫੁਲਕਾਰੀ ਸਾਡੇ ਸੱਭਿਆਚਾਰ ਦਾ ਇੱਕ ਅਜਿਹਾ ਰੰਗ ਹੈ ਜਿਸ ਨੂੰ ਦੇਖਦੇ ਹੀ ਸਾਨੂੰ ਪਤਾ ਲੱਗ ਜਾਂਦਾ ਕਿ ਪੰਜਾਬੀ ਸੱਭਿਆਚਾਰ ਨਾਲ ਜੁੜੀ ਹੋਈ ਗੱਲ ਹੈ। ਸੋ ਇੱਕ ਵਾਰੀ ਜ਼ੋਰਦਾਰ ਤਾੜੀਆਂ ਪੰਜਾਬੀ ਸੱਭਿਆਚਾਰ ਦੇ ਲਈ। ਹਾਂਜੀ, ਕਿਉਂਕਿ ਮਿਰਜ਼ੇ ਦੀ ਫਰਮਾਇਸ਼ ਹੋਈ ਸੀਗੀ, ਮਿਰਜ਼ਾ ਤੁਹਾਨੂੰ ਸੁਣਾਉਣ ਲੱਗੇ ਹਾਂ ਔਰ ਉਸ ਤੋਂ ਬਾਅਦ ਬੋਲੀਆਂ ਜਿਹੜੀਆਂ ਸੁਣਾਵਾਂਗੇ। ਮਿਰਜ਼ੇ ਦੀ ਗਾਥਾ ਜਿਹੜੀ ਵੀ ਹੈ, ਇਹ ਸਾਡੇ ਸਾਹਿਤ ਦਾ ਇੱਕ ਹਿੱਸਾ ਹੈ। ਮਿਰਜ਼ੇ ਨੂੰ ਬੜਾ ਮਾਣ ਹੋ ਗਿਆ ਆਪਣੇ ਆਪ 'ਤੇ ਉਹਨੂੰ ਮਾਣ ਸੀਗਾ ਕਿ ਮੈਂ ਜੋ ਵੀ ਸੋਚਾਂ ਉਹ ਹੀ ਕਰ ਸਕਦਾ ਵਾਂ। ਆਪਣੇ ਸੁਹੱਪਣ 'ਤੇ ਮਾਣ, ਆਪਣੇ ਜੁੱਸੇ 'ਤੇ ਮਾਣ, ਆਪਣੀ ਤੀਰ ਅੰਦਾਜ਼ੀ 'ਤੇ ਮਾਣ। ਲੇਕਿਨ ਹੋਣੀ ਨੂੰ ਉਹ ਪ੍ਰਮਾਣ ਨਹੀਂ ਸੀਗਾ। ਉਹਦੀ ਮਾਂ ਨੇ ਵੀ ਉਹਨੂੰ ਰੋਕਿਆ, ਭੈਣ ਨੇ ਵੀ ਉਹਦੀਆਂ ਘੋੜੇ ਦੀਆਂ ਵਾਗਾਂ ਮੋੜੀਆਂ ਅਤੇ ਭਾਬੀ ਵੀ ਉਹਨੂੰ ਰੋਕਦੀ ਏ ਕਿ ਤੂੰ ਨਾ ਜਾ, ਅੱਜ ਪਤਾ ਨਹੀਂ ਕੀ ਹੋਣੀ ਵਾਪਰਨੀ ਹੈ। ਸੋ ਉਸ ਵੇਲੇ ਦਾ ਵਰਤਾਂਤ ਸੁਣਾਉਣਗੇ ਕਿ ਜਦੋਂ ਮਿਰਜ਼ੇ ਨੂੰ ਉਹਦੀ ਭਾਬੀ ਕਿਵੇਂ ਰੋਕਦੀ ਏ। ਸੋ ਉਹ ਬੋਲ ਜਿਹੜੇ ਨੇ ਗੁਰਮੀਤ ਬਾਵਾ ਜੀ ਪੇਸ਼ ਕਰਨ ਜਾ ਰਹੇ ਨੇ। ਹਾਂਜੀ,
ਦੀਆਂ ਕੋਠੀਆਂ ਲਾਇਆ ਬਣ ਵੇ ਸਾਰੇ ਨੱਚੋ ਨਹੀਂ ਜਗ੍ਹਾ ਮਿਲਦੀ
ਕਣਕਾਂ ਵਿੱਚੋਂ ਕਣਕ ਦੁਆ ਬੇਦੀ ਕਣਕਾਂ ਵਿੱਚੋਂ ਕਣਕ ਦੁਆ ਬੇਦੀ ਜਿਹੜੀ ਗਿੱਧਾ ਨਾ ਪਾਵੇ ਰੰਗ ਪਾਵੇਦੀ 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 ਪਕੌੜੇ ਜ਼ਿਆਦਾ ਖਾ ਲਏ ਸਲਾਬ ਪੈ ਗਿਆ ਕੋਈ ਹੁਣ ਕਿੱਥੋਂ ਦੀ ਕਣਕ ਹੁਣ ਕਿੱਥੋਂ ਦੀ ਕਣਕ ਕਣਕਾਂ ਵਿੱਚੋਂ ਕਣਕ ਦੱਸੂ ਵੇਦੀ ਕਣਕਾਂ ਵਿੱਚੋਂ ਕਣਕ ਦੱਸੂ ਵੇਦੀ ਜਿਹੜੀ ਕਿੱਦਾਂ ਨਾ ਪਾਵੇ ਰੰਗ ਚੂਵੇਦੀ ਜਿਹੜੀ ਸੱਸ ਮੇਰੀ ਨੇ ਜੂੜਾ ਕੀਤਾ ਸੱਸ ਮੇਰੀ ਨੇ ਜੂੜਾ
ਮੁੱਛਾਂ ਬਹੁਤ ਸੋਹਣੀਆਂ ਲੱਗੀਆਂ ਤੁਹਾਡੇ ਰੇਟ ਬੋਲੀ ਆ ਭਾਜੀ ਉਹ ਬੱਲੇ ਬੱਲੇ ਬੈਜੇ ਮੈਂ ਹੁੰਦੀ ਜੈਲਦਾਰੀ ਤੁਹਾਡੇ ਦਰਸ਼ਨ ਹੋਣਗੇ ਤਦ ਤੱਕ ਸਾਨੂੰ ਛੁੱਟੀ ਦਿਓ ਰੱਬ ਰਾਖਾ ਜੀ ਬਹੁਤ ਬਹੁਤ ਸ਼ੁਕਰੀਆ ਜੀ।